ਸੋਸ਼ਲ ਮੀਡੀਆ ਤੇ ਇੱਕ ਸ਼ਖਸ ਦੇ ਵੱਲੋਂ ਹਿੰਦੂ ਧਰਮ ਦੇ ਖਿਲਾਫ ਗਲਤ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਸੀ ਅਤੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਉਸ ਉਕਤ ਸ਼ਖਸ ਦੇ ਖਿਲਾਫ ਕਾਰਵਾਈ ਤੱਕ ਦੀ ਮੰਗ ਉੱਠ ਚੁੱਕੀ ਸੀ ਅਤੇ ਉਹਨਾਂ ਦੇ ਵਿੱਚ ਭਾਰੀ ਰੋਸ ਸੀ ਅਤੇ ਪੁਲਿਸ ਦੇ ਵੱਲੋਂ ਜਦ ਉਕਤ ਸ਼ਖਸ ਨੂੰ ਥਾਣੇ ਵਿੱਚ ਬੁਲਾਇਆ ਗਿਆ ਤਾਂ ਫਿਰ ਉਹ ਹੱਥ ਜੋੜ ਮਾਫੀਆ ਮੰਗਦਾ ਹੋਇਆ ਵਿਖਾਈ ਦਿੱਤਾ। ਖਬਰ ਗੜਸ਼ੰਕਰ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਹਿੰਦੂ ਧਰਮ ਦੇ ਖਿਲਾਫ ਗਲਤ ਟਿੱਪਣੀ ਕੀਤੀ ਗਈ ਸੀ। ਸ਼ਖਸ ਨੇ ਸੋਸ਼ਲ ਮੀਡੀਆ ਤੇ ਗਊ ਅਤੇ ਸ਼ਰਾਧਾਂ ਦੇ ਖਿਲਾਫ ਗਲਤ ਟਿੱਪਣੀ ਕੀਤੀ ਸੀ, ਜਿਸ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਸੀ ਅਤੇ ਉਹਨਾਂ ਨੇ ਥਾਣੇ ਵਿੱਚ ਜਾ ਕੇ ਉਕਤ ਸ਼ਖਸ ਦੇ ਖਿਲਾਫ ਕਾਰਵਾਈ ਦੀ ਸੰਬੰਧੀ ਦਰਖਾਸਤ ਵੀ ਦਿੱਤੀ ਸੀ ਅਤੇ ਜਦ ਪੁਲਿਸ ਨੇ ਸ਼ਖਸ ਨੂੰ ਥਾਣੇ ਵਿੱਚ ਬੁਲਾਇਆ ਤਾਂ ਹਿੰਦੂ ਸੰਗਠਨ ਵੀ ਉੱਥੇ ਪਹੁੰਚ ਗਏ। ਹਿੰਦੂ ਧਰਮ ਦੇ ਕਈ ਮੋਹਤਬਰ ਉੱਥੇ ਪਹੁੰਚੇ ਅਤੇ ਉਹਨਾਂ ਦੇ ਸਾਹਮਣੇ ਉਕਤ ਸ਼ਖਸ ਦੇ ਵੱਲੋਂ ਹੱਥ ਜੋੜ ਮਾਫੀਆਂ ਮੰਗੀਆਂ ਗਈਆਂ ਅਤੇ ਉਸਨੇ ਲਿਖਤੀ ਰੂਪ ਵਿੱਚ ਇਹ ਦਿੱਤਾ ਕਿ ਹੁਣ ਮੈਂ ਆਪਣੀ ਇਸ ਗਲਤੀ ਨੂੰ ਨਹੀਂ ਦੁਹਰਾਵਾਂਗਾ। ਹਾਲਾਂਕਿ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਸੀ ਕਿਉਂਕਿ ਗਊ ਅਤੇ ਸ਼ਰਾਧਾਂ ਨੂੰ ਲੈ ਕੇ ਸ਼ਖਸ ਦੇ ਵੱਲੋਂ ਸੋਸ਼ਲ ਮੀਡੀਆ 'ਤੇ ਗਲਤ ਟਿੱਪਣੀ ਕੀਤੀ ਗਈ ਸੀ, ਪਰ ਜਦ ਪੁਲਿਸ ਦੇ ਵੱਲੋਂ ਉਸ ਸ਼ਖਸ ਨੂੰ ਥਾਣੇ ਵਿੱਚ ਬੁਲਾਇਆ ਗਿਆ ਤਾਂ ਉਹ ਹੱਥ ਜੋੜ ਮਾਫੀਆਂ ਮੰਗਦਾ ਹੋਇਆ ਵਿਖਾਈ ਦਿੱਤਾ। ਮੈਂ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਮੇਰੇ ਕੋਲ ਉਸ ਧਰਮ ਦਾ ਨਿਰਾਦਰ ਹੋ ਗਿਆ ਸੀਗਾ ਅਤੇ ਮੈਂ ਉਹਦੀ ਮਾਫੀ ਮੰਗਦਾ। ਜੋ ਵੀ ਮੈਨੂੰ ਸੇਵਾ ਲਾਈ ਆ ਮੈਂ ਆਪਣੇ ਤੁਹਾਨੂੰ ਮਨ ਉਸ ਸੇਵਾ ਨਿਭਾਉਣ ਲਈ ਕਿਹਾ। ਇਸ ਕਰਕੇ ਮੈਂ ਹਿੰਦੂ ਭਾਈਚਾਰੇ ਤੋਂ ਸਾਰਿਆਂ ਤੋਂ ਮਾਫੀ ਹੱਥ ਜੋੜ ਕੇ ਮਾਫੀ ਮੰਗਦਾ ਕਿ ਅੱਜ ਤੋਂ ਬਾਅਦ ਕਦੇ ਵੀ ਇਹੋ ਜਿਹੀ ਗਲਤੀ ਨਹੀਂ ਹੁੰਦੀ। ਮੇਰੇ ਭਾਈਚਾਰੇ ਨੇ ਮੇਰਾ ਕੋਲ ਜੋ ਵੀ ਮੇਰੇ ਤੇ ਕਿਰਪਾ ਕੀਤੀ ਮੈਂ ਸਾਰਿਆਂ ਦਾ ਬਹੁਤ ਧੰਨਵਾਦ। ਜਿਹੜਾ ਅੱਜ ਵਾਕਿਆ ਗੜਸ਼ੰਕਰ ਦੇ ਥਾਣੇ ਵਿੱਚ ਹੋਇਆ ਕਿ ਸੈਂਡੀ ਭੱਜਲਾ ਵਾਲੇ ਨੇ ਆਪਣੇ ਇਹ ਗਰੁੱਪ ਦੇ ਉੱਤੇ ਫੇਸਬੁੱਕ ਦੇ ਉੱਤੇ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਇੱਕ ਜਿਹੜੀ ਹੈ ਸ਼ਰਾਧਾ ਤੇ ਗਊ ਮਾਤਾ ਨੂੰ ਟਾਰਗੇਟ ਕਰਕੇ ਇੱਕ ਪੋਸਟ ਪਾਈ ਸੀ ਜਿਹਦੇ ਨਾਲ ਸਾਡੇ ਸਨਾਤਨੀ ਵੀਰ ਸਾਰੇ ਜਿਨ੍ਹਾਂ ਦੇ ਹਿਰਦੇ ਵਿਰੁੰਧਲੇ ਗਏ ਸੀ ਜਿਹਦਾ ਰੋਹ ਅੱਜ ਉਹਨਾਂ ਨੇ ਪ੍ਰਗਟ ਕੀਤਾ। ਗੜਸ਼ੰਕਰ ਵਿੱਚ ਦਰਖਾਸਤ ਦੇ ਕੇ FIR ਦੀ ਮੰਗ ਕਰ ਰਹੇ ਸਨ। ਸੋ ਮੌਕੇ ਤੇ ਸੈਂਡੀ ਭੱਜਲ ਵਾਲੇ ਵੱਲੋਂ ਸ੍ਰੀ ਖੁਰਾਲਗੜ੍ਹ ਤਪਸਥਾਨ ਵਿਖੇ ਫਰਿਆਦ ਲਾਈ ਗਈ, ਬੇਨਤੀ ਕੀਤੀ ਗਈ, ਜਿਹਦੇ ਕਾਰਨ ਅਸੀਂ ਇੱਥੇ ਅੱਜ ਤੁਹਾਡੇ ਵਿਚਕਾਰ ਖੜੇ ਹਾਂ। ਸੋ ਮੈਂ ਤਾਂ ਇਹ ਸਮਝਦਾ ਕਿ ਜੇਕਰ ਬੰਦਾ ਕੋਈ ਧਰਮ ਨੂੰ ਟਿੱਪਣੀ ਜਾਣ ਬੁੱਝ ਕੇ ਕਰਦਾ ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਹੀ ਮਨੁੱਖਤਾ ਹੈ। ਜੇਕਰ ਵਾਰ ਵਾਰ ਗਲਤੀ ਕਰਦਾ ਫਿਰ ਤੇ ਕਾਨੂੰਨੀ ਕਾਰਵਾਈ ਜਿਹੜੀ ਉਹ ਬਣਦੀ ਹੈ। ਪਰ ਅੱਜ ਸਨਾਤਨੀ ਵੀਰਾਂ ਨੇ ਦਰਿਆ ਦਿਲ ਦਿਖਾਉਂਦੇ ਹੋਏ ਇਸ ਦੀ ਗਲਤੀ ਨੂੰ ਮਾਫ਼ ਕੀਤਾ ਹੈ ਔਰ ਮੈਂ ਸਮਝਦਾ ਕਿ ਅੱਜ ਇੱਥੇ ਜਿਹੜਾ ਮੁਲਕ ਹੈ ਉਹ ਪੂਰਨ ਤੌਰ ਤੇ ਸੁਤੰਤਰ ਹੈ। ਕੋਈ ਕਿਸੇ ਧਰਮ ਨੂੰ ਆਪਣੀ ਰੋਹ ਰੀਤ ਨਾਲ ਮੰਨ ਸਕਦਾ, ਪੂਜ ਸਕਦਾ, ਕੋਈ ਕਿਸੇ ਨੂੰ ਨਹੀਂ ਰੋਕ ਸਕਦਾ। ਸੋ ਸਾਨੂੰ ਦੂਜਿਆਂ ਦੇ ਧਰਮ ਤੇ ਅਟੈਕ ਕਰਨ ਦਾ ਕੋਈ ਹੱਕ ਨਹੀਂ। ਸੋ ਜਿੱਥੇ ਸੈਂਡੀ ਭੱਜਲ ਵਾਲਿਆਂ ਨੇ ਗਲਤੀ ਕੀਤੀ ਹੈ ਔਰ ਸੈਂਡੀ ਭੱਜਲਾਂ ਵਾਲਿਆਂ ਨੇ ਇਹ ਪੂਰੀ ਆਵਾਮ ਵਿੱਚ, ਪੂਰੀ ਸੰਗਤ ਵਿੱਚ, ਪੂਰੇ ਸਨਾਤਨੀ ਸਮਾਜ ਵਿੱਚ ਆਪਣੇ ਕਿੱਤੇ ਦਾ ਪਛਤਾਵਾ ਕਰਕੇ ਆਪਣੀ ਗਲਤੀ ਮੰਨ ਲਈ ਹੈ ਔਰ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦਾ ਸੈਂਡੀ ਭੱਜਲਾਂ ਵਾਲੇ ਨੇ ਐਦ ਰਿਹਾ ਹੈ। ਬੋਲੋ ਸੱਚੇ ਸਨਾਤਨ ਧਰਮ ਕੀ ਜੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਸੋਂ ਇੱਕ ਸੈਂਡੀ ਭੱਜਲਾਂ ਵਾਲਾ ਨਾਮ ਦੇ ਸ਼ਖਸ ਨੇ ਫੇਸਬੁੱਕ ਤੇ ਪੋਸਟ ਪਾਈ ਸੀ ਸ਼ਰਾਧਾਂ ਦਿਨਾਂ ਵਿੱਚ, ਜਿਸ ਦੇ ਵਿੱਚ ਉਸਨੇ ਸਾਡੇ ਪਿਤਰਾਂ ਦਾ ਤੇ ਸਾਡੀ ਗਊ ਮਾਤਾ ਦਾ ਤੇ ਸਾਡੇ ਭਗਵਾਨ ਦਾ, ਤੇ ਉਸ ਕਰਕੇ ਸਾਰਾ ਹਿੰਦੂ ਸਮਾਜ ਬਹੁਤ ਹੀ ਗੁੱਸੇ ਵਿੱਚ ਸੀ ਤੇ ਕੱਲ੍ਹ ਅਸੀਂ ਇਸ ਤੇ ਥਾਣਾ ਵਿੱਚ ਗੜਸ਼ੰਕਰ ਵਿੱਚ ਆ ਕੇ ਤੇ FIR ਦਿੱਤੀ ਆ। ਤੇ ਇੱਕ ਸਿਰਫ ਫੇਸਬੁੱਕ ਤੇ ਮੈਸੇਜ ਪਾ ਤੇ ਸਾਡਾ ਸਾਰਾ ਹਿੰਦੂ ਸਮਾਜ ਇਕੱਠਾ ਹੋਇਆ। ਸਾਰਿਆਂ ਦਾ ਪਹਿਲਾਂ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਤੇ ਨਾਲ ਹੀ ਉਸਨੇ ਅੱਜ ਸਾਡੇ ਵਿਚਕਾਰ ਮਹਾਰਾਜ ਪਹੁੰਚੇ ਨੇ ਖਰਾਲਗੜ੍ਹ ਸਾਹਿਬ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਇਹਨਾਂ ਨੂੰ ਖੇਚਲ ਦਿੱਤੀ ਤੇ ਇਹਨਾਂ ਦੇ ਕਰਕੇ ਸਾਡਾ ਸਮਾਜ ਇਸ ਮਾਫੀਨਾਮੇ ਤੇ ਮੰਨਿਆ ਕਿ ਚਲੋ ਮਾਫੀ ਦੇ ਦਿੰਦੇ ਉਹਨੂੰ, ਤੇ ਸ਼ਾਇਦ ਉਹ ਮਾਫੀ ਦੇ ਲਾਇਕ ਨਹੀਂ ਸੀ ਪਰ ਫਿਰ ਵੀ ਅਸੀਂ ਮਹਾਰਾਜ ਦੀ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਕਿ ਇਹਨਾਂ ਦੇ ਕਰਕੇ ਸਾਡਾ ਸਮਾਜ ਬੜਾ ਮੁਸ਼ਕਲ ਨਾਲ ਠੰਡਾ ਕੀਤਾ ਸੀ ਤੇ ਮਾਫੀ ਦਿੱਤੀ ਆ ਤੇ ਉਸਨੇ ਅੱਗੇ ਤੋਂ ਵਾਅਦਾ ਕੀਤਾ ਜੇਕਰ ਅੱਗੇ ਤੋਂ ਮੈਂ ਕਰੂੰਗਾ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਅੱਗੇ ਤੋਂ ਅਸੀਂ ਸੈਂਡੀ ਭੱਜਲਾ ਵਾਲੇ ਨੂੰ ਕਹਿੰਦੇ ਕਿ ਅੱਗੇ ਤੋਂ ਕੋਈ ਏਦਾਂ ਦੀ ਗਲਤ ਹਰਕਤ ਨਾ ਕਰੇ ਜਿਸ ਕਰਕੇ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਸਮਾਜ ਨੂੰ ਕੋਈ ਠੇਸ ਪਹੁੰਚੇ। ਦੇਖੋ ਜੀ, ਸਾਡੇ ਇੱਥੋਂ ਹਿੰਦੂ ਸੰਗਠਨ ਦੇ ਪ੍ਰਧਾਨ ਨੇ ਸੰਜੀਤ ਕੁਮਾਰ ਜੀ ਗੜਸ਼ੰਕਰ ਤੋਂ, ਉਹਨਾਂ ਨੇ ਪੂਰੇ ਉਹਨਾਂ ਦੇ ਨਾਲ ਜਿਹੜੇ ਸੀਗੇ ਵਰਕਰ ਸੀ ਅਤੇ ਜੋ ਵੀ ਉਹਨਾਂ ਦੇ ਮੁਸਲਮਾਨ ਦੇ ਵਰਕਰ ਸੀਗੇ, ਉਹਨਾਂ ਨੇ ਇੱਕ ਦਰਖਾਸਤ ਦਿੱਤੀ ਸੀ ਸੈਂਡੀ ਵਾਸੀ ਭੱਜਣਾ ਦੇ ਖਿਲਾਫ ਕਿ ਇਹਨੇ ਕੋਈ ਸਾਡੇ ਹਿੰਦੂ ਸਮਾਜ ਦੇ ਖਿਲਾਫ ਕੋਈ ਗਲਤ ਪੋਸਟ ਪਾਈ ਹੈ। ਜਿਹਦੇ ਸੰਬੰਧ ਵਿੱਚ ਇਹਨਾਂ ਪਾਰਟੀਆਂ ਨੂੰ ਅੱਜ ਬੁਲਾਇਆ ਸੀਗਾ, ਅਸੀਂ ਉਹਨਾਂ ਨੂੰ ਲੈ ਕੇ ਆਏ ਸੀਗੇ ਸੈਂਡੀ, ਜਿਹੜਾ ਸੈਂਡੀ ਨਾਮ ਦਾ ਵਿਅਕਤੀ ਜਿਹੜਾ ਭੱਜਣਾ ਦਾ, ਅਤੇ ਫਿਰ ਇਹਦੇ ਵਿੱਚ ਬਾਬਾ ਖਰਾੜਗੜ ਸਾਹਿਬ, ਬਾਬਾ ਕੋਲ ਸਿੰਘ ਵੀ ਆਏ ਸੀ, ਹੋਰ ਬਹੁਤ ਸੱਜਣ ਕਾਫੀ ਆਏ ਸੀ। ਹਿੰਦੂ ਸੰਗਠਨ ਅਤੇ ਜਿਹੜੇ ਦੂਸਰੀ ਧਰਨੇ ਬੈਠ ਕੇ ਆਸਣ 'ਚ ਇਹਨਾਂ ਦਾ ਆਪਣਾ ਕੰਪਰੋਮਾਈਜ਼ ਕੀਤਾ, ਉਸ ਬੰਦੇ ਨੇ ਥਰੂ ਫੇਸਬੁੱਕ 'ਤੇ ਲਾਈਵ ਹੋ ਕੇ ਹਿੰਦੂ ਸੰਗਠਨ ਤੋਂ ਮਾਫ਼ੀ ਮੰਗੀ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਹਿੰਦੂ ਸਮਾਜ ਦੇ ਖਿਲਾਫ਼ ਜੋ ਮੈਂ ਲਿਖਿਆ ਮੇਰੀ ਬਹੁਤ ਵੱਡੀ ਗਲਤੀ ਹੈ, ਅਤੇ ਹੱਥ ਜੋੜ ਕੇ ਉਹਨੇ ਮਾਫ਼ੀ ਮੰਗੀ ਹੈ। ਅਤੇ ਨਾਲ ਹੀ ਉਹਨੇ 11 ਦਿਨ ਗਊਸ਼ਾਲਾ ਵਿੱਚ ਸੇਵਾ ਕਰਨ ਦਾ ਵੀ ਉਹਨਾਂ ਨੇ ਇਹਨੂੰ ਦੰਦ ਲਾਇਆ, ਅਤੇ ਜੇ ਅੱਗੇ ਤੋਂ ਗਲਤੀ ਕਰੂਗਾ ਇਹਦੇ ਖਿਲਾਫ਼ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।